ਜਿਨ੍ਹਾਂ ਨੂੰ ਕਰੇਲੇ ਬਿਲਕੁਲ ਵੀ ਪਸੰਦ ਨਹੀਂ ਹੈ ਨਾ, ਉਹਨਾਂ ਦੇ ਵੀ ਇਹ ਫੇਵਰੇਟ ਬਣ ਜਾਣਗੇ ਜੇਕਰ ਇਸ ਤਰੀਕੇ ਨਾਲ ਭਰਵਾਂ ਕਰੇਲੇ ਬਣਾਓਗੇ ਤੇ। ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ ਪੰਜਾਬੀ ਵੈਜ ਮਸਾਲਾ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਭਰਵਾਂ ਕਰੇਲੇ ਬਣਾਉਣ ਵਾਸਤੇ ਮੈਂ ਇੱਥੇ ਅੱਧਾ ਕਿਲੋ ਕਰੇਲੇ ਲਏ ਨੇ ਤੇ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋਣ ਵਾਸਤੇ ਨਾ ਮੈਂ ਪਾਣੀ ਦੇ ਵਿੱਚ ਡਿਪ ਕਰਕੇ ਰੱਖਿਆ ਹੋਇਆ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਧੋਣੇ ਨੇ, ਕਿਉਂਕਿ ਕਰੇਲਿਆਂ ਦੇ ਵਿੱਚ ਜਿਹੜੀ ਹੈ ਗੱਡੇ ਜਿਹੇ ਹੁੰਦੇ ਨਾ, ਲਾਈਨਾਂ ਜੀਆਂ, ਇਹਨਾਂ ਦੇ ਵਿੱਚ ਕਾਫੀ ਸਾਰੀ ਮਿੱਟੀ ਹੁੰਦੀ ਹੈ, ਇੰਪਿਊਰਿਟੀਜ਼ ਹੁੰਦੀਆਂ ਨੇ। ਤੇ ਜੇਕਰ ਕਰੇਲੇ ਛਿਲਕੇ ਬਣਾਉਣੇ ਨੇ ਫਿਰ ਤਾਂ ਤੁਸੀਂ ਉੱਦਾਂ ਵੀ ਧੋ ਸਕਦੇ ਹੋ, ਪਰ ਮੈਂ ਅੱਜ ਛਿਲਕਿਆਂ ਦੀ ਵਰਤੋਂ ਨਾਲ ਕਰਨੀ ਹੈ, ਇਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਰਹੀ ਹਾਂ 3-4 ਵਾਰੀ ਪਾਣੀ ਬਦਲ ਕੇ। ਤੇ ਹੁਣ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਨਾ ਇਹ ਦੋਨੋਂ ਸਾਈਡ ਤੋਂ ਥੋੜਾ ਜਿਹਾ ਕੱਟ ਲਵਾਂਗੇ ਤੇ ਕੱਟਣ ਤੋਂ ਬਾਅਦ ਨਾ ਫਿਰ ਇਹਨਾਂ ਨੂੰ ਆਪਾਂ ਛਿੱਲ ਲੈਣਾ ਹੈ। ਤੇ ਕਰੇਲੇ ਜਿਹੜੇ ਨੇ ਬਹੁਤ ਹੀ ਗੁਣਕਾਰੀ ਹੁੰਦੇ ਨੇ, ਇਸ ਕਰਕੇ ਇਹਨਾਂ ਦੇ ਛਿਲਕੇ, ਇਹਨਾਂ ਦੇ ਬੀਜ ਜੋ ਵੀ ਹੁੰਦੇ ਨੇ, ਕੁਝ ਵੀ ਵੇਸਟ ਨਹੀਂ ਕਰਨਾ। ਸਾਰੀਆਂ ਚੀਜ਼ਾਂ ਦੀ ਵਰਤੋਂ ਅੱਜ ਆਪਾਂ ਕਰਾਂਗੇ ਔਰ ਬਹੁਤ ਹੀ ਸਵਾਦ ਭਰਵਾਂ ਕਰੇਲੇ ਬਣਨਗੇ। ਤੇ ਹੁਣ ਕਰੇਲਿਆਂ ਨੂੰ ਛਿੱਲਣ ਤੋਂ ਬਾਅਦ ਨਾ ਆਪਾਂ ਹਰ ਇੱਕ ਕਰੇਲੇ ਦੇ ਵਿਚਕਾਰੋਂ ਨਾ ਇੱਕ ਕੱਟ ਲਾ ਲਵਾਂਗੇ ਗਹਿਰਾ ਜਿਹਾ, ਇਸ ਤਰ੍ਹਾਂ ਕਰਕੇ, ਕਿਉਂਕਿ ਆਪਾਂ ਭਰਵੇਂ ਕਰੇਲੇ ਬਣਾ ਰਹੇ ਹਾਂ, ਇਸ ਕਰਕੇ ਕੱਟ ਲਾਵਾਂਗੇ। ਤੇ ਇਹਦੇ ਵਿੱਚ ਮਸਾਲਾ ਭਰਾਂਗੇ। ਤੇ ਜਿਹੜੇ ਇਹਦੇ ਵਿੱਚ ਬੀਜ ਨੇ ਨਾ, ਉਹਨਾਂ ਨੂੰ ਆਪਾਂ ਕੱਢ ਦੇਣਾ ਹੈ। ਜਿਹੜੇ ਤੇ ਇਹ ਹਾਰਡ ਵਾਲੇ ਬੀਜ ਨੇ, ਇਹਨਾਂ ਨੂੰ ਤੇ ਆਪਾਂ ਬਿਲਕੁਲ ਹੀ ਕੱਢ ਦੇਣਾ, ਇਹਨਾਂ ਦੀ ਵਰਤੋਂ ਨਹੀਂ ਕਰਨੀ ਇਸ ਤਰ੍ਹਾਂ ਦੇ। ਤੇ ਜਿਹੜੇ ਸੌਫਟ ਹੋਣਗੇ ਨਾ, ਨਰਮ ਜੇ, ਉਹਨਾਂ ਦੀ ਵਰਤੋਂ ਆਪਾਂ ਕਰੇਲੇ ਬਣਾਉਣ ਵਿੱਚ ਕਰਾਂਗੇ। ਇਸ ਤਰ੍ਹਾਂ ਦੇ ਬੀਆਂ ਨੂੰ ਵੱਖਰਾ ਕੱਢ ਦੇਣਾ ਹੈ। ਤੇ ਕਰੇਲੇ ਨੂੰ ਨਾ ਆਪਾਂ ਇਸ ਤਰੀਕੇ ਨਾਲ ਕੱਟਣਾ ਹੈ ਕਿ ਦੋਨੋਂ ਪਾਸਿਓਂ ਥੋੜਾ ਜੁੜਿਆ ਰਵੇ, ਠੀਕ ਹੈ ਜੀ। ਤੇ ਇਹ ਬੀਜ ਜਿਹੜੇ ਕਰੇਲੇ ਚੋਂ ਕੱਢਣੇ ਨੇ ਨਾ, ਜੇ ਹੱਥ ਨਾਲ ਨਿਕਲਦੇ ਨੇ ਸੌਖੇ, ਹੱਥ ਨਾਲ ਕੱਢ ਲਵੋ। ਜੇ ਚਮਚ ਨਾਲ ਜਾਂ ਚਾਕੂ ਨਾਲ, ਜਿਹਦੇ ਨਾਲ ਤੁਹਾਡੇ ਕੋਲ ਸੌਖੇ ਨਿਕਲਦੇ ਨੇ, ਉਹਦੇ ਨਾਲ ਕੱਢ ਲਵੋ। ਤੇ ਇਸ ਤਰ੍ਹਾਂ ਆਪਾਂ ਇਹਨੂੰ ਕਰੇਲੇ ਨੂੰ ਖਾਲੀ ਕਰ ਲੈਣਾ ਮਸਾਲਾ ਭਰਨ ਵਾਸਤੇ। ਤੇ ਬਸ ਇਸੇ ਤਰੀਕੇ ਨਾਲ ਹੀ ਮੈਂ ਸਾਰੇ ਕਰੇਲਿਆਂ ਚੋਂ ਬੀ ਕੱਢ ਕੇ ਖਾਲੀ ਕਰ ਲਏ ਨੇ ਕਰੇਲੇ। ਤੇ ਇਹ ਦੇਖੋ ਜੀ, ਜਿਹੜੇ ਤਾਂ ਹਾਰਡ ਬੀਜ ਨੇ ਨਾ, ਪੱਕੇ ਹੋਏ, ਇਹਨਾਂ ਨੂੰ ਆਪਾਂ ਕੱਢ ਦੇਵਾਂਗੇ, ਇਹਨਾਂ ਦੀ ਵਰਤੋਂ ਨਹੀਂ ਕਰਾਂਗੇ। ਤੇ ਇਹ ਜਿਹੜੇ ਨਰਮ ਨੇ, ਇਹਨਾਂ ਨੂੰ ਆਪਾਂ ਮਸਾਲਾ ਭਰਨ ਵਿੱਚ ਯੂਜ਼ ਕਰਾਂਗੇ। ਤੇ ਹੁਣ ਆਪਾਂ ਇਹਨਾਂ ਕਰੇਲਿਆਂ ਦੇ ਉੱਤੇ ਲੂਣ ਪਾ ਦੇਵਾਂਗੇ। ਚਾਹੇ ਇੱਕ ਕਰੇਲੇ ਨੂੰ ਲਾ ਲਵੋ, ਚਾਹੇ ਇਸ ਤਰ੍ਹਾਂ ਇਕੱਠਾ ਹੀ ਪਾ ਦਿਓ। ਇਦਾਂ ਕਰਨ ਨਾਲ ਕੀ ਹੋਏਗਾ ਕਿ ਕਰੇਲਿਆਂ ਦੀ ਕੜੱਤਣ ਜਿਹੜੀ ਹੈ ਨਾ, ਥੋੜੀ ਜਿਹੀ ਘੱਟ ਜਾਏਗੀ। ਪੂਰੀ ਤਰ੍ਹਾਂ ਤੇ ਨਹੀਂ ਕਰੇਲੇ ਕੌੜੇ ਕੱਟਣਗੇ, ਮਤਲਬ ਕਿ ਥੋੜੇ ਕੌੜੇ ਤਾਂ ਰਹਿਣਗੇ। ਜਿਹੜੇ ਥੋੜੇ ਜਿਹੇ ਕੌੜੇ ਰਹਿਣਗੇ ਨਾ, ਉਹ ਤੇ ਇਹਨਾਂ ਦਾ ਗੁਣ ਹੈ ਕਰੇਲਿਆਂ ਦਾ। ਤੇ ਲੂਣ ਲਾਉਣ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਢੱਕ ਕੇ ਅੱਧੇ ਘੰਟੇ ਵਾਸਤੇ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਤੇ ਹੁਣ ਜਿਹੜੇ ਕਰੇਲਿਆਂ ਦੇ ਛਿਲਕੇ ਨੇ ਨਾ, ਇਹਨਾਂ ਉੱਤੇ ਵੀ ਆਪਾਂ ਲੂਣ ਲਾ ਕੇ ਰੱਖ ਦੇਵਾਂਗੇ, ਇਹਨਾਂ ਨੂੰ ਵੀ ਅੱਧੇ ਘੰਟੇ ਵਾਸਤੇ। ਇਹਨਾਂ ਦੀ ਵੀ ਕੜੱਤਣ ਜਿਹੜੀ ਹੈ ਥੋੜੀ ਜਿਹੀ ਘੱਟ ਹੋ ਜਾਏਗੀ। ਕਰੇਲਿਆਂ ਨੂੰ ਲੂਣ ਲਾ ਕੇ ਰੱਖਣ ਤੋਂ ਬਾਅਦ ਹੁਣ ਆਪਾਂ ਕਰੇਲਿਆਂ 'ਚ ਭਰਨ ਵਾਸਤੇ ਵਧੀਆ ਜਿਹਾ ਮਸਾਲਾ ਤਿਆਰ ਕਰ ਲੈਂਦੇ ਹਾਂ, ਜਿਹਦੇ ਵਾਸਤੇ ਆਪਾਂ ਇੱਥੇ ਲਵਾਂਗੇ ਕੱਪ ਦਾ ਚੌਥਾ ਹਿੱਸਾ ਕੱਚੀ ਮੂੰਗਫਲੀ। ਤੇ ਮੂੰਗਫਲੀ ਨੂੰ ਨਾ ਹੁਣ ਆਪਾਂ ਲਗਾਤਾਰ ਚਲਾਉਂਦੇ ਹੋਏ ਗੈਸ ਦੀ ਮੀਡੀਅਮ ਫਲੇਮ ਤੇ ਸੁੱਕਾ ਹੀ ਭੁੰਨ ਲੈਣਾ ਹੈ, ਯਾਨੀ ਕਿ ਡਰਾਈ ਰੋਸਟ ਕਰਨਾ ਹੈ। ਮੀਡੀਅਮ ਫਲੇਮ ਤੇ 2-2.5 ਮਿੰਟ ਭੁੰਨਣ ਤੋਂ ਬਾਅਦ ਹੁਣ ਇਹ ਮੂੰਗਫਲੀ ਜਿਹੜੀ ਹੈ ਭੁੱਜ ਚੁੱਕੀ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਜੇਕਰ ਤੁਹਾਡੇ ਕੋਲ ਭੁੱਜੀ ਹੋਈ ਮੂੰਗਫਲੀ ਹੈਗੀ ਹੈ ਤਾਂ ਭੁੰਨਣ ਦੀ ਲੋੜ ਨਹੀਂ, ਉਹਨੂੰ ਯੂਜ਼ ਕਰ ਸਕਦੇ ਹੋ। ਤੇ ਹੁਣ ਇਹਨੂੰ ਇੱਕ ਪਲੇਟ 'ਚ ਕੱਢ ਲਵਾਂਗੇ ਤੇ ਥੋੜਾ ਜਿਹਾ ਠੰਡਾ ਕਰ ਲਵਾਂਗੇ। ਠੰਡਾ ਕਰਨ ਤੋਂ ਬਾਅਦ ਇਹਨੂੰ ਛਿੱਲ ਕੇ ਤੇ ਫਿਰ ਇਹਨੂੰ ਦਰਦਰਾ ਗ੍ਰਾਈਂਡ ਵੀ ਕਰ ਲੈਣਾ ਹੈ। ਤੇ ਹੁਣ ਐਸੇ ਹੀ ਕੜਾਈ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੱਪ ਛਾਨਿਆ ਹੋਇਆ ਵੇਸਣ। ਤੇ ਹੁਣ ਇਹ ਵੇਸਣ ਨੂੰ ਵੀ ਗੈਸ ਦੀ ਮੀਡੀਅਮ ਫਲੇਮ ਤੇ ਲਗਾਤਾਰ ਚਲਾਉਂਦੇ ਹੋਏ ਆਪਾਂ ਸੁੱਕਾ ਹੀ ਭੁੰਨ ਲੈਣਾ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਵੇਸਣ ਦਾ ਕਲਰ ਵੀ ਚੇਂਜ ਹੋ ਗਿਆ ਹੈ ਤੇ ਇਹਦੇ ਭੁੱਜਣ ਦੀ ਨਾ ਖੁਸ਼ਬੂ ਵੀ ਬੜੀ ਵਧੀਆ ਆ ਰਹੀ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਭੁੱਜੇ ਹੋਏ ਵੇਸਣ ਨੂੰ ਆਪਾਂ ਇੱਕ ਭਾਂਡੇ 'ਚ ਵੱਖਰਾ ਕੱਢ ਲਵਾਂਗੇ। ਤੇ ਹੁਣ ਆਪਾਂ ਇੱਥੇ ਲਵਾਂਗੇ 2 ਕੱਟੇ ਹੋਏ ਪਿਆਜ਼, 2 ਲਸਣ ਦੀਆਂ ਕਲੀਆਂ, ਅੱਧਾ ਇੰਚ ਅਦਰਕ ਤੇ 2 ਹਰੀਆਂ ਮਿਰਚਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਦਰਦਰਾ ਜਿਹਾ ਗ੍ਰਾਈਂਡ ਕਰਨਾ ਹੈ। ਚਾਹੇ ਤੇ ਗ੍ਰਾਈਂਡਰ ਜਾਰ 'ਚ ਪਾ ਕੇ ਕਰ ਲਵੋ ਤੇ ਚਾਹੇ ਚੌਪਰ 'ਚ ਕਰ ਲਵੋ। ਬਹੁਤ ਜ਼ਿਆਦਾ ਇਹਦਾ ਬਰੀਕ ਪੇਸਟ ਨਹੀਂ ਬਣਾਉਣਾ। ਮਿਕਸੀ ਨੂੰ ਲਗਾਤਾਰ ਨਹੀਂ ਚਲਾਵਾਂਗੇ, ਥੋੜਾ ਰੁਕ ਕੇ ਚਲਾਵਾਂਗੇ ਤਾਂ ਇਸ ਤਰ੍ਹਾਂ ਦਾ ਗ੍ਰਾਈਂਡ ਹੋਏਗਾ ਪਿਆਜ਼, ਅਦਰਕ, ਲਸਣ। ਤੇ ਇਦਾਂ ਦਾ ਹੀ ਆਪਾਂ ਨੂੰ ਚਾਹੀਦਾ ਹੈ। ਲਗਾਤਾਰ ਚਲਾਉਂਦੇ ਪੀਸਾਂਗੇ ਨਾ ਤੇ ਪੇਸਟ ਬਣ ਜਾਏਗਾ, ਜੋ ਕਿ ਆਪਾਂ ਨੂੰ ਨਹੀਂ ਬਣਾਉਣਾ। ਤੇ ਹੁਣ ਆਪਾਂ ਇੱਕ ਕੜਾਈ ਦੇ ਵਿੱਚ 2 ਤੋਂ 3 ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਜਦੋਂ ਸਰੋਂ ਦਾ ਤੇਲ ਗਰਮ ਹੋ ਜਾਏਗਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਜੀਰਾ। ਜੀਰਾ ਚੰਗੀ ਤਰ੍ਹਾਂ ਤੜਕ ਜਾਏ ਤੇ ਗ੍ਰਾਈਂਡ ਕੀਤਾ ਹੋਇਆ ਪਿਆਜ਼, ਅਦਰਕ, ਲਸਣ ਪਾ ਦੇਵਾਂਗੇ। ਤੇ ਇਸ ਗ੍ਰਾਈਂਡ ਕੀਤੇ ਹੋਏ ਮਸਾਲੇ ਨੂੰ ਨਾ ਆਪਾਂ ਭੁੰਨਣਾ ਸ਼ੁਰੂ ਕਰ ਦੇਵਾਂਗੇ ਗੈਸ ਦੀ ਮੀਡੀਅਮ ਫਲੇਮ ਤੇ। ਤੇ ਜਦੋਂ ਭੁੱਜ ਕੇ ਇਸ ਤਰ੍ਹਾਂ ਦੇ ਬਰਾਊਨ ਹੋ ਜਾਣਗੇ ਨਾ ਲਸਣ, ਅਦਰਕ, ਪਿਆਜ਼, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਕਰੇਲਿਆਂ ਵਾਲੇ ਬੀ। ਇਹਨਾਂ ਨੂੰ ਮੈਂ ਚੌਪਰ 'ਚ ਪਾ ਕੇ ਚੌਪ ਕਰ ਲਿਆ ਸੀ, ਗ੍ਰਾਈਂਡ ਵੀ ਕਰ ਸਕਦੇ ਹੋ। ਤੇ ਹੁਣ ਇਹਨਾਂ ਨੂੰ ਮੈਂ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਜਿਹੜੀ ਵੀ ਕੜੱਤਣ ਹੁੰਦੀ ਹੈ ਨਾ ਬੀਆਂ ਦੀ, ਛਿਲਕਿਆਂ ਦੀ, ਉਹ ਥੋੜੀ ਜਿਹੀ ਘੱਟ ਹੋ ਜਾਏਗੀ ਭੁੰਨਣ ਨਾਲ। ਨਾਲੇ ਕੱਚਾ ਜਿਹਾ ਸਵਾਦ ਵੀ ਨਹੀਂ ਆਏਗਾ, ਵਧੀਆ ਸਵਾਦ ਆਏਗਾ। ਤੇ ਜਿਹੜੇ ਆਪਾਂ ਕਰੇਲਿਆਂ ਦੇ ਛਿਲਕੇ ਰੱਖੇ ਸੀ ਨਾ ਲੂਣ ਪਾ ਕੇ, ਇਹਨਾਂ ਨੂੰ ਹੁਣ ਆਪਾਂ ਹੱਥ 'ਚ ਪਾ ਕੇ ਨਾ ਚੰਗੀ ਤਰ੍ਹਾਂ ਤੇ ਇਸ ਤਰ੍ਹਾਂ ਇਹਨਾਂ ਦਾ ਪਾਣੀ ਨਿਚੋੜ ਲਵਾਂਗੇ। ਆ ਦੇਖੋ ਕਿੰਨਾ ਪਾਣੀ ਨਿਚੜ ਰਿਹਾ ਹੈ ਨਾ। ਲੂਣ ਲਾ ਕੇ ਰੱਖੇ ਸੀ ਨਾ ਆਪਾਂ, ਥੋੜੀ ਕੜੱਤਣ ਵੀ ਘੱਟ ਹੋ ਗਈ ਹੋਏਗੀ।
ਤੇ ਇਸ ਤਰ੍ਹਾਂ ਪਾਣੀ ਨਿਚੋੜਨ ਤੋਂ ਬਾਅਦ ਇਹਨਾਂ ਨੂੰ ਭਾਵੇਂ ਚਾਕੂ ਨਾਲ ਚੌਪ ਕਰ ਲਓ ਤੇ ਭਾਵੇਂ ਗ੍ਰਾਈਂਡਰ 'ਚ ਕਰ ਲਓ ਮੋਟਾ ਮੋਟਾ ਦਰਦਰਾ, ਤੇ ਭਾਵੇਂ ਚੌਪਰ 'ਚ ਪਾ ਕੇ ਕਰ ਲਓ ਤੇ ਭਾਵੇਂ ਇਸ ਤਰ੍ਹਾਂ ਹੀ ਪਾ ਦਿਓ ਤੜਕੇ ਦੇ ਵਿੱਚ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਇੱਥੇ ਕਰੇਲਿਆਂ ਨੂੰ ਲੂਣ ਲਾ ਕੇ ਰੱਖੇ ਹੋਏ ਵੀ ਅੱਧਾ ਘੰਟਾ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਰੇਲਿਆਂ 'ਚੋਂ ਵੀ ਪਾਣੀ ਰਿਲੀਜ਼ ਹੋ ਗਿਆ ਹੈ। ਤੇ ਥੋੜਾ ਜਿਹਾ ਪਾਣੀ ਆਪਾਂ ਇਸ ਤਰ੍ਹਾਂ ਕਰੇਲਿਆਂ ਨੂੰ ਨਿਚੋੜ ਕੇ ਵੀ ਕੱਢ ਲਵਾਂਗੇ। ਇਸ ਤਰ੍ਹਾਂ ਕਰਕੇ ਨਾ ਨਿਚੋੜ ਲਵਾਂਗੇ। ਤੇ ਕਰੇਲੇ ਦੇ ਬੀਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹ ਕਰੇਲਿਆਂ ਦੇ ਛਿਲਕੇ। ਇਹਨਾਂ ਨੂੰ ਮੈਂ ਚੌਪਰ 'ਚ ਚੌਪ ਕਰਕੇ ਬਰੀਕ ਕਰ ਲਿਆ ਹੈ, ਜਾਂ ਚਾਕੂ ਨਾਲ ਕਰੋ ਜਿਵੇਂ ਮੈਂ ਤੁਹਾਨੂੰ ਦੱਸਿਆ, ਤੇ ਭਾਵੇਂ ਇਸ ਤਰ੍ਹਾਂ ਵੀ ਪਾ ਸਕਦੇ ਹੋ ਬਿਨਾਂ ਕੱਟੇ ਹੋਏ ਵੀ। ਚੌਪ ਕਰਨ ਨਾਲ ਕੱਟਣ ਨਾਲ ਕੀ ਹੋਏਗਾ ਕਿ ਥੋੜੇ ਜਿਹੇ ਬਰੀਕ ਹੋ ਜਾਣਗੇ, ਮਿਕਸ ਹੋ ਜਾਣਗੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ। ਤੇ ਹੁਣ ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਬੀਆਂ ਦੀ, ਹੋਰ ਕਰੇਲੇ ਦੇ ਛਿਲਕਿਆਂ ਦੀ ਕੜਤਨ ਥੋੜੀ ਜਿਹੀ ਘੱਟ ਜਾਏਗੀ ਭੁੰਨਣ ਨਾਲ। ਛਿਲਕਿਆਂ ਨੂੰ 2 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਹਲਦੀ, 1 ਛੋਟਾ ਚਮਚ ਲੂਣ। ਲੂਣ ਆਪਾਂ ਕਰੇਲਿਆਂ ਦੇ ਉੱਤੇ ਵੀ ਲਾਇਆ ਹੈ, ਇਹ ਵੀ ਧਿਆਨ ਰੱਖਣਾ ਹੈ। 1 ਛੋਟਾ ਚਮਚ ਧਨੀਆ ਪਾਊਡਰ, 1 ਛੋਟਾ ਚਮਚ ਭਰ ਕੇ ਪਾਵਾਂਗੇ ਸੌਂਫ ਦਾ ਪਾਊਡਰ, ਯਾਨੀ ਕਿ ਪੀਸੀ ਹੋਈ ਸੌਂਫ। ਇਹਦਾ ਸਵਾਦ ਬਹੁਤ ਵਧੀਆ ਆਉਂਦਾ ਹੈ, ਜ਼ਰੂਰ ਪਾਇਓ। ਅੱਧਾ ਛੋਟਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ, ਤੇ ਬਹੁਤ ਥੋੜਾ ਜਿਹਾ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਗਰਮ ਮਸਾਲਾ। ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਹੁਣ ਇਹ ਮਸਾਲਿਆਂ ਨੂੰ ਆਪਾਂ ਕੁਝ ਕੁ ਸੈਕਿੰਡਸ ਭੁੰਨ ਲੈਣਾ ਹੈ। ਤੇ ਜਿਹੜੀ ਆਪਾਂ ਸਟਫਿੰਗ ਤਿਆਰ ਕਰ ਰਹੇ ਹਾਂ ਨਾ, ਜਿਹੜਾ ਕਰੇਲਿਆਂ 'ਚ ਮਸਾਲਾ ਭਰਨਾ ਹੈ, ਇਹ ਬਹੁਤ ਹੀ ਵਧੀਆ ਫਲੇਵਰਫੁਲ ਬਣੇਗੀ ਔਰ ਬਹੁਤ ਹੀ ਵਧੀਆ ਕਰੇਲਿਆਂ ਦਾ ਸਵਾਦ ਆਏਗਾ। ਬਸ ਤੁਸੀਂ ਇੱਕ ਵਾਰੀ ਬਣਾਇਓ ਜ਼ਰੂਰ ਹੈ ਕਰੇਲਿਆਂ ਨੂੰ। ਬਸ ਮਸਾਲਿਆਂ ਨੂੰ ਥੋੜਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭੁੱਜਿਆ ਹੋਇਆ ਵੇਸਣ, ਤੇ ਭੁੱਜੀ ਹੋਈ ਤੇ ਦਰਦਰੀ ਪੀਸੀ ਹੋਈ ਮੂੰਗਫਲੀ। ਤੇ ਚਟਪਟਾ ਜਿਹਾ ਸਵਾਦ ਦੇਣ ਵਾਸਤੇ 1 ਛੋਟਾ ਚਮਚ ਆਮਚੂਰ ਪਾਵਾਂਗੇ। ਤੇ ਟੇਸਟ ਨੂੰ ਬੈਲੈਂਸ ਕਰਨ ਵਾਸਤੇ ਆਪਾਂ 1 ਚਮਚ ਭਰ ਕੇ ਇਹਦੇ ਵਿੱਚ ਗੁੜ ਪਾਊਡਰ ਵੀ ਪਾ ਦਾਂਗੇ, ਜਾਂ ਗੁੜ ਪਾਊਡਰ। ਤੇ ਬਸ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ, ਤੇ ਇਹਨੂੰ ਹੁਣ ਆਪਾਂ ਗੈਸ ਦੀ ਬੰਦ ਫਲੇਮ ਤੇ ਹੀ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ ਕਰਨ ਤੋਂ ਬਾਅਦ ਥੋੜਾ ਜਿਹਾ ਠੰਡਾ ਕਰਾਂਗੇ ਤੇ ਫਿਰ ਕਰੇਲਿਆਂ 'ਚ ਭਰ ਲਵਾਂਗੇ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਹ ਕਰੇਲਿਆਂ 'ਚ ਭਰਨ ਵਾਲਾ ਮਸਾਲਾ ਹੋ ਗਿਆ ਤਿਆਰ। ਤੇ ਬਸ ਹੁਣ ਇਹਨੂੰ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਥੋੜਾ ਠੰਡਾ ਕਰਾਂਗੇ, ਤੇ ਉਨੀ ਦੇਰ ਆਪਾਂ ਕਰੇਲੇ ਫਰਾਈ ਕਰ ਲੈਂਦੇ ਆ। ਤੇ ਕਰੇਲਿਆਂ ਨੂੰ ਫਰਾਈ ਕਰਨ ਵਾਸਤੇ ਮੈਂ ਇੱਥੇ ਸਰੋਂ ਦਾ ਤੇਲ ਪਹਿਲਾਂ ਹੀ ਗਰਮ ਕਰ ਲਿਆ ਹੋਇਆ ਹੈ। ਤੇ ਹੁਣ ਇੱਕ ਇੱਕ ਕਰਕੇ ਕਰੇਲੇ ਤੇਲ ਦੇ ਵਿੱਚ ਪਾਈ ਜਾਵਾਂਗੇ। ਫਰਾਈ ਕਰਨ ਨਾਲ ਕੀ ਹੈ ਕਿ ਕਰੇਲਿਆਂ ਦਾ ਜਿਹੜਾ ਥੋੜਾ ਜਿਹਾ ਕੌੜਾ ਸਵਾਦ ਹੁੰਦਾ ਹੈ ਨਾ, ਉਹ ਹੋਰ ਘਟ ਜਾਂਦਾ ਹੈ। ਤੇ ਜਿਹੜੇ ਕੌੜੇ ਸਮਝ ਕੇ ਕਰੇਲੇ ਨਹੀਂ ਖਾਂਦੇ ਨਾ, ਉਹ ਵੀ ਬੜੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਥੋੜੇ ਜਿਹਾ ਘਟ ਜਾਂਦਾ ਇਹਨਾਂ ਦਾ ਕੌੜਾਪਨ ਜਿਹੜਾ ਹੁੰਦਾ ਹੈ ਨਾ। ਤੇ ਬਸ ਹੁਣ ਆਇਲ ਦੇ ਹਿਸਾਬ ਨਾਲ ਔਰ ਕੜਾਈ ਦੇ ਹਿਸਾਬ ਨਾਲ ਜਿੰਨੇ ਕਰੇਲੇ ਇੱਕ ਵਾਰ 'ਚ ਆ ਜਾਣ ਉਹਨੇ ਪਾ ਲਵੋ। ਤੇ ਮੈਂ ਤੇ ਅੱਧਾ ਕਿਲੋ ਕਰੇਲੇ ਬਣਾ ਰਹੀ ਹਾਂ ਤੇ ਸਾਰੇ ਆ ਗਏ ਨੇ। ਤੇ ਜੇ ਜ਼ਿਆਦਾ ਬਣਾਓ ਤੇ 2 ਵਾਰ 'ਚ ਕਰ ਲਵੋ। ਤੇ ਇਸੇ ਤਰ੍ਹਾਂ ਹੀ ਜਿਹੜੇ ਆਪਾਂ ਇਨਗਰੀਡੀਐਂਟ ਪਾਏ ਨੇ ਨਾ, ਜੇ ਕਰੇਲੇ ਜ਼ਿਆਦਾ ਹੋਣ ਤੇ ਉਹਨਾਂ ਦੀ ਕੁਆਂਟੀਟੀ ਡਬਲ ਕਰ ਲਓ, ਮਤਲਬ ਕਿ ਨਾਲ ਨਾਲ ਵਧਾਈ ਜਾਓ। ਤੇ ਇਹਨਾਂ ਨੂੰ ਹੁਣ ਆਪਾਂ ਗੈਸ ਦੀ ਮੀਡੀਅਮ ਫਲੇਮ ਤੇ ਵਧੀਆ ਜਿਹਾ ਕਲਰ ਆਉਣ ਤੱਕ, ਯਾਨੀ ਕਿ ਪੱਕਣ ਤੱਕ ਫਰਾਈ ਕਰਨਾ ਹੈ। ਤੇ ਇੱਥੇ ਕਰੇਲਿਆਂ ਨੂੰ ਨਾ ਮੈਂ ਇਸ ਤਰੀਕੇ ਨਾਲ ਚਲਾਉਂਦੇ ਹੋਏ ਫਰਾਈ ਕਰ ਲਿਆ ਹੈ। ਗੈਸ ਦੀ ਫਲੇਮ ਨੂੰ ਕਦੀ ਘੱਟ ਤੇ ਕਦੀ ਵੱਧ ਕਰਦੇ ਹੋਏ, ਠੀਕ ਹੈ, ਯਾਨੀ ਕਿ ਸੈੱਟ ਕਰਦੇ ਹੋਏ ਇਹਨਾਂ ਨੂੰ ਫਰਾਈ ਕਰਨਾ ਹੈ। ਤੇ ਕਰੇਲੇ ਜਿਹੜੇ ਨੇ ਵਧੀਆ ਕਲਰ ਆ ਗਿਆ ਇਹਨਾਂ ਉੱਤੇ, ਇਹ ਦੇਖੋ ਵਧੀਆ ਜਿਹਾ 골ਡਨ ਬਰਾਊਨ ਕਲਰ ਆ ਗਿਆ ਹੈ। ਸਿਰਫ ਕਲਰ ਹੀ ਨਹੀਂ ਆਇਆ, ਇਹ ਅੰਦਰ ਤੱਕ ਪੱਕ ਵੀ ਗਏ ਨੇ, ਬਿਲਕੁਲ ਵੀ ਕੱਚੇ ਨਹੀਂ ਹੈਗੇ। ਤੇ ਬਸ ਹੁਣ ਇੱਕ ਇੱਕ ਕਰਕੇ ਨਾ ਤੇਲ ਨਿਚੋੜਦੇ ਹੋਏ ਸਾਰੇ ਕਰੇਲਿਆਂ ਨੂੰ ਆਪਾਂ ਤੇਲ ਚੋਂ ਕੱਢ ਕੇ ਪਲੇਟ 'ਚ ਰੱਖ ਲਵਾਂਗੇ। ਤੇ ਲਓ ਜੀ, ਕਰੇਲੇ ਤੇ ਹੋ ਗਏ ਫਰਾਈ। ਤੇ ਹੁਣ ਆਪਾਂ ਇਹਨਾਂ ਵਿੱਚ ਭਰਾਂਗੇ ਵਧੀਆ ਜਿਹਾ ਮਸਾਲਾ ਜਿਹੜਾ ਆਪਾਂ ਤਿਆਰ ਕੀਤਾ ਹੈ। ਕਰੇਲਿਆਂ 'ਚ ਭਰਨ ਵਾਲਾ ਮਸਾਲਾ ਤੇ ਹੋ ਗਿਆ ਜੀ ਠੰਡਾ, ਪਰ ਇੱਕ ਚੀਜ਼ ਰਹਿ ਗਈ ਇਹਦੇ 'ਚ ਪਾਉਣ ਵਾਲੀ, ਉਹ ਹੈ ਕੱਟਿਆ ਹੋਇਆ ਹਰਾ ਧਨੀਆ। ਇਹਨੂੰ ਵੀ ਹੁਣ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਹੁਣ ਇਹ ਮਸਾਲਿਆਂ ਨੂੰ ਆਪਾਂ ਇਹ ਫਰਾਈ ਕੀਤੇ ਹੋਏ ਕਰੇਲਿਆਂ ਦੇ ਵਿੱਚ ਭਰ ਲਵਾਂਗੇ। ਚੰਗੀ ਤਰ੍ਹਾਂ ਭਰਨਾ ਹੈ ਤਾਂ ਕਿ ਸਵਾਦ ਬਹੁਤ ਹੀ ਵਧੀਆ ਆਵੇ, ਘੱਟ ਨਹੀਂ ਭਰਨਾ। ਤੇ ਭਾਵੇਂ ਚਮਚ ਨਾਲ ਭਰ ਲਵੋ ਤੇ ਭਾਵੇਂ ਹੱਥ ਨਾਲ ਭਰ ਲਵੋ, ਅੱਛੀ ਤਰ੍ਹਾਂ ਪ੍ਰੈਸ ਕਰਦੇ ਹੋਏ ਭਰੋ। ਤੇ ਜਿਵੇਂ ਮੈਂ ਪਹਿਲਾਂ ਫਰਾਈ ਕਰਕੇ ਫਿਰ ਮਸਾਲਾ ਭਰ ਰਹੀ ਹਾਂ ਨਾ, ਤੇ ਤੁਸੀਂ ਮਸਾਲਾ ਭਰ ਕੇ ਵੀ ਬਿਨਾਂ ਫਰਾਈ ਕੀਤੇ, ਯਾਨੀ ਕਿ ਕੜਾਈ ਦੇ ਵਿੱਚ ਥੋੜਾ ਜਿਹਾ ਤੇਲ ਪਾ ਕੇ ਇਹਨਾਂ ਨੂੰ ਜਿਵੇਂ ਸ਼ੈਲੋ ਫਰਾਈ ਕਰਦੇ ਨਾ, ਜਿਵੇਂ ਮਤਲਬ ਕਿ ਥੋੜਾ ਕਰੇਲਿਆਂ ਨੂੰ ਪਕਾ ਸਕਦੇ ਹੋ ਥੋੜਾ ਜਿਹਾ ਤੇਲ ਪਾ ਕੇ। ਤੇ ਮੈਂ ਅੱਜ ਫਰਾਈ ਕਰਕੇ ਬਣਾਏ ਨੇ, ਦੇਖੋ ਕਿੰਨੇ ਵਧੀਆ ਬਣੇ ਨੇ, ਬਹੁਤ ਹੀ ਵਧੀਆ। ਤੇ ਬਸ ਭਰਦੇ ਹੋਏ ਨਾ ਆਪਾਂ ਇਹਨਾਂ ਨੂੰ ਹੁਣ ਇੱਕ ਸਾਈਡ ਤੇ ਰੱਖੀ ਜਾਵਾਂਗੇ ਪਲੇਟ ਦੇ ਵਿੱਚ। ਤੇ ਇਹ ਲਓ ਜੀ, ਸਾਰੇ ਕਰੇਲੇ ਮਸਾਲਾ ਭਰ ਕੇ ਤਿਆਰ ਹੋ ਗਏ ਨੇ ਤੇ ਬਹੁਤ ਹੀ ਵਧੀਆ ਲੱਗ ਰਹੇ ਨੇ ਔਰ ਬਹੁਤ ਹੀ ਵਧੀਆ ਬਣੇ ਨੇ। ਤੇ ਇਹ ਜਿਹੜਾ ਮਸਾਲਾ ਬਚ ਗਿਆ ਹੈ ਨਾ, ਇਹਨੂੰ ਵੇਸਟ ਨਹੀਂ ਕਰਨਾ, ਇਹਨਾਂ ਨੂੰ ਪਰੌਂਠਿਆਂ ਵਿੱਚ ਭਰੋ, ਸਟਫ ਪਰੌਂਠੇ ਬਣਾਓ, ਬਹੁਤ ਹੀ ਸਵਾਦ ਲੱਗਦੇ ਨੇ। ਤੇ ਇਹ ਲਓ ਜੀ, ਤਿਆਰ ਕਰੇਲਿਆਂ ਨੂੰ ਭਾਵੇਂ ਪਰੌਂਠਿਆਂ ਨਾਲ ਖਾਓ, ਤੇ ਭਾਵੇਂ ਦਾਲ ਚਾਵਲਾਂ ਨਾਲ ਸਾਈਡ ਡਿਸ਼ ਦੀ ਤਰ੍ਹਾਂ ਖਾਓ, ਤੇ ਭਾਵੇਂ ਬਣਾ ਕੇ ਸਫ਼ਰ ਚਲੇ ਜਾਓ, ਤੁਹਾਨੂੰ ਬਹੁਤ ਹੀ ਸਵਾਦ ਲੱਗਣਗੇ। ਪੰਜਾਬੀ ਵੇਜ
ਮਸਾਲਾ ਰਸੋਈ ਦੀ ਸ਼ਾਨ, ਸਵਾਦ ਤੇ ਪਿਆਰ ਸਾਡੀ ਅਸਲੀ ਪਛਾਣ।